ਵੀਰੇ, ਜੋ ਹੱਟ ਸਾਡੇ ਪਰਿਵਾਰ ਤੇ ਆਇਆ ਉਸਨੂੰ ਭੁਲਾਇਆ ਤਾਂ ਨਹੀਂ ਜਾ ਸਕਦਾ, ਪਰ ਕੀ ਅਸੀਂ ਆਪਣੇ ਇਨਸਾਫ ਲਈ ਅਦਾਲਤ ਦਾ ਦਰਵਾਜ਼ਾ ਨਹੀਂ ਖੜਕਾ ਸਕਦੇ? ਕੀ ਹਥਿਆਰ ਚੁੱਕਣ ਦੀ ਇੰਨੀ ਜ਼ਿਆਦਾ ਲੋੜ ਪੈ ਗਈ? ਮਾਂ ਬਾਪ ਸਾਡੇ ਮਾਰੇ ਗਏ, ਘਰ ਬਾਹਰ ਉਜੜ ਗਏ, ਹੱਸਦੇ ਖੇਡਦਿਆਂ ਨੂੰ ਜੰਗਲਾਂ ਦੇ ਵਿੱਚ ਰਹਿਣਾ ਪਿਆ। ਜਦ ਇਨਸਾਫ ਦੇ ਪੁਜਾਰੀ ਹਵਾਨ ਬਣ ਜਾਣ ਤਾਂ ਸੰਤਾਲੀਆਂ ਚੁੱਕਣੀਆਂ ਪੈਂਦੀਆਂ ਨੇ, ਹਥਿਆਰਾਂ ਦੀ ਲੋੜ ਪੈ ਹੀ ਜਾਂਦੀ ਹੈ। ਸਭ ਤੋਂ ਵੱਡਾ ਹਥਿਆਰ ਹੈ ਜਾਤ ਪਾਤ ਤੇ ਧਰਮਾਂ ਦਾ ਵਿਤਕਰਾ। ਦੋ ਕੰਮ ਕਰ। ਜੀ ਜਨਾਬ। ਪਹਿਲਾ, ਆਪਸੀ ਭਾਈਚਾਰੇ ਨੂੰ ਲੜਾਓ ਤਾਂ ਜੋ ਇਹਨਾਂ ਚ ਪਾੜ ਪੈ ਸਕੇ, ਤੇ ਦੂਸਰਾ, ਜਿਹੜੇ ਪਰਿਵਾਰ ਨੂੰ ਅਸੀਂ ਸ਼ਿਕਾਰ ਬਣਾਇਆ ਨਾ, ਜੰਗਲ ਦੀ ਅੱਗ ਵਾਂਗੂ ਇਹ ਖਬਰ ਫੈਲਾ ਦਿਓ ਕਿ ਉਹ ਸਾਰਾ ਟੱਬਰ ਅੱਤਵਾਦੀਆਂ ਦਾ, ਤਾਂ ਜੋ ਅਨਕਾਊਂਟਰ ਕਰਨ ਲੱਗਿਆ ਮੈਨੂੰ ਸਵਾਦ ਆ ਜਾਏ। ਹੁਣ ਤੇ ਮੈਂ ਐਨਕਾਊਂਟਰ ਪਹਿਲੇ ਕਰਾਂਗਾ, ਪਰਮਿਸ਼ਨ ਬਾਅਦ ਚ ਲੈ ਲਾਂਗੇ। ਮਰੀ ਜ਼ਮੀਰ ਜਿੰਨਾ ਦੀ ਆਖਦੇ ਸਿੰਘਾਂ ਨੂੰ ਅੱਤਵਾਦੀ, ਪੰਜਾਬ ਹੁੰਦੀ ਸਿੱਖੀ ਦੀ ਬਰਬਾਦੀ, ਆਜ਼ਾਦੀ ਹਲ ਕੌਮ ਦਾ ਏ, ਲੋੜ ਨਾ ਹੌਸਲੇ ਸੁੱਟਣੇ ਦੀ, AK-47 ਵੀਰਿਆ ਕਾਤੋਂ ਲੋੜ ਪਈ ਸੀ ਚੁੱਕਣੇ ਦੀ, AK-47 ਵੀਰਿਆ ਕਾਤੋਂ ਲੋੜ ਪਈ ਸੀ ਚੁੱਕਣੇ ਦੀ। ਜਨਾਬ, ਪਤਾ ਲੱਗਾ ਹੈ ਕਿ ਉਹ ਲੋਕ ਭੈਣੀ ਦੇ ਜੰਗਲਾਂ ਚ ਲੁਕੇ ਹੋਏ ਨੇ, ਤੇ ਅਸੀਂ ਵੀ ਤੇ ਉਹਨਾਂ ਨੂੰ ਹੀ ਲੱਭਣਾ। ਇਸੇ ਬਣੀ ਖੇਡਾਂਗੇ ਅਸੀਂ ਖੇਲ ਲੁਕਣ ਮੀਚੀ ਦਾ।
ਕਾਦਾ ਲੁਕਣ ਮਿੱਟੀ ਦਾ ਤੇ ਚਲੋ ਕਰੋ ਫਿਰ ਤਿਆਰੀ ਅੱਜ ਪਾਨਾ ਮੈਂ ਉਹਨਾਂ ਦਾ ਭੋਗ ਕਦੇ ਵੀਰ ਸਿੰਘਾਂ ਨੇ ਪੈਣੇ ਕਿਤੇ ਨਾ ਮੰਦਰ ਤੇ ਮਲਾ ਕਰਿਆ ਇਹ ਹਿੰਦੂ ਰਾਜ ਸੀ ਜੋ ਪੋਚਾ ਲਹਿਰ ਮੰਦਰ ਚੜਿਆ ਜਾਲਮ ਜ਼ਾਲਮ ਚੁਣ ਚੁਣ ਸੋਧ ਸੁੱਟੋ ਲੋੜ